Hey guys, subscribe and press the bell icon to never miss a video from Gabru. ਸਾਡੀ ਪੰਜਾਬੀ ਸਿਨੇਮਾ ਇੰਡਸਟਰੀ ਦੇ ਵਿੱਚ ਕੁਝ ਕੁ ਮੂਵੀਜ਼ ਇੰਨੀ ਵਧੀਆ ਹੁੰਦੀਆਂ ਨੇ ਕਿ ਉਹਨਾਂ ਦੇ ਸੀਕੁਅਲ ਬਣਨੇ ਹੀ ਚਾਹੀਦੇ ਨੇ ਤੇ ਇਦਾਂ ਦੀ ਹੀ ਇੱਕ ਮੂਵੀ ਸੀ ਸਾਡੇ ਘੈਂਟ ਸਰਦਾਰ ਯਾਨੀ ਕਿ ਅਮੇਜ਼ਿੰਗ ਸਿੰਗਰ ਐਂਡ ਐਕਟਰ ਐਮੀ ਵਿਰਕ ਦੀ ਨਿੱਕਾ ਜ਼ੈਲਦਾਰ ਇਸ ਫਿਲਮ ਨੇ ਆਪਣੇ ਪਹਿਲੇ ਅਤੇ ਦੂਜੇ ਪਾਰਟ ਯਾਨੀ ਕਿ ਨਿੱਕਾ ਜ਼ੈਲਦਾਰ 1 ਅਤੇ 2 ਦੇ ਨਾਲ ਸਭ ਨੂੰ ਫੁੱਲ ਔਨ ਐਂਟਰਟੇਨ ਕੀਤਾ ਸੀ ਤੇ ਹੁਣ ਤੁਸੀਂ ਸਾਰੇ ਇੱਕ ਵਾਰੀ ਫੇਰ ਤੋਂ ਤਿਆਰ ਹੋ ਜਾਓ ਕਿਉਂਕਿ ਜਲਦ ਹੀ ਇਸ ਮੂਵੀ ਦਾ 3rd ਸੀਕੁਅਲ ਤੁਹਾਨੂੰ ਸਾਰਿਆਂ ਨੂੰ ਐਂਟਰਟੇਨ ਕਰਨ ਦੇ ਲਈ ਹਾਜ਼ਰ ਹੋਣ ਵਾਲਾ ਹੈ ਤੇ ਤੁਹਾਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਇਹ ਗੱਲ ਸੁਣ ਕੇ ਹੋਵੇਗੀ ਕਿ ਹਾਲ ਹੀ 'ਚ ਇਸ ਫਿਲਮ ਦਾ ਮਹੂਰਤ ਵੀ ਸ਼ੂਟ ਕਰ ਦਿੱਤਾ ਗਿਆ ਹੈ ਤੇ ਇਹ ਇਨਫੋਰਮੇਸ਼ਨ ਸਾਡੇ ਪੰਜਾਬੀ ਸੁਪਰਸਟਾਰ ਸਿੰਗਰ ਐਂਡ ਐਕਟਰ ਐਮੀ ਵਿਰਕ ਨੇ ਅਤੇ ਰਾਈਟਰ ਐਂਡ ਡਾਇਰੈਕਟਰ ਜਗਦੀਪ ਸਿੱਧੂ ਨੇ ਆਪਣੇ ਫੈਨਸ ਦੇ ਨਾਲ ਸ਼ੇਅਰ ਕੀਤੀ ਸੀ ਆਪਣੀ ਆਪਣੀ ਇੰਸਟਾਗ੍ਰਾਮ ਪੋਸਟ ਦੇ ਵਿੱਚ ਜਿੱਥੇ ਐਮੀ ਵਿਰਕ ਨੇ ਸ਼ੇਅਰ ਕੀਤਾ ਸੀ ਇਸ ਮੂਵੀ ਦੇ ਮਹੂਰਤ ਸ਼ੂਟ ਤੋਂ ਇੱਕ ਪਿਕਚਰ ਤੇ ਇਹਦੇ ਨਾਲ ਹੀ ਜਗਦੀਪ ਸਿੱਧੂ ਨੇ ਸ਼ੇਅਰ ਕੀਤੀ ਸੀ ਇਸ ਮੂਵੀ ਦੇ ਮਹੂਰਤ ਸ਼ੂਟ ਤੋਂ ਇੱਕ ਪਿਕਚਰ ਤੇ ਨਾਲ ਹੀ ਜਗਦੀਪ ਸਿੱਧੂ ਨੇ ਸ਼ੇਅਰ ਕੀਤਾ ਸੀ ਆਪਣੇ ਫੈਨਸ ਦੇ ਲਈ ਇੱਕ ਇਮੋਸ਼ਨਲ ਮੈਸੇਜ ਜਿੱਥੇ ਉਹ ਕਹਿ ਰਹੇ ਸੀ ਬਹੁਤ ਮੁਸ਼ਕਿਲ ਟਾਈਮ ਸੀ ਉਹ ਐਜ਼ ਡਾਇਲੋਗ ਰਾਈਟਰ 5-6 ਫਿਲਮਾਂ ਆ ਗਈਆਂ ਸੀ ਚੱਲੀ ਇੱਕ ਵੀ ਨਹੀਂ ਸੀ ਆਲਮੋਸਟ ਫਲੋਪ ਰਾਈਟਰ ਦਾ ਠੱਪਾ ਲੱਗ ਗਿਆ ਸੀ ਕਿਸੇ ਵਧੀਆ ਟੀਮ 'ਚ ਕੰਮ ਕਰਨ ਦਾ ਮੌਕਾ ਨਹੀਂ ਮਿਲ ਰਿਹਾ ਸੀ ਪੈਸੇ ਵਾਲੇ ਪਾਸੋਂ ਵੀ ਕੰਮ ਔਖਾ ਸੀ ਤੇ ਕੋਈ ਸਕ੍ਰਿਪਟ ਤਿਆਰ ਵੀ ਹੈ ਨਹੀਂ ਸੀ ਜੋ ਕਿਸੇ ਨੂੰ ਸੁਣਾ ਸਕਾਂ ਇੱਕ ਰਿਜੈਕਟਡ ਜਿਹਾ ਆਈਡੀਆ ਪਿਆ ਸੀ ਜੋ 3-4 ਪੰਜਾਬੀ ਐਕਟਰਸ ਨੇ ਸੁਣਿਆ ਸੀ ਪਰ ਕੋਈ ਪੋਜ਼ਿਟਿਵ ਰਿਸਪੌਂਸ ਨਹੀਂ ਮਿਲਿਆ ਸੀ ਇਵਨ ਮੇਰਾ ਆਪਣਾ ਭਰੋਸਾ ਜਿਹਾ ਉੱਠ ਗਿਆ ਸੀ ਉਹਦੇ ਤੋਂ ਉਹ ਆਈਡੀਆ ਸੀ ਨਿੱਕਾ ਜ਼ੈਲਦਾਰ ਦਾ ਉਸ ਟਾਈਮ ਸੋਚਿਆ ਵੀ ਨਹੀਂ ਸੀ ਕਿ ਉਹ ਰਿਜੈਕਟਡ ਜਿਹਾ ਆਈਡੀਆ ਇੱਥੋਂ ਤੱਕ ਲੈ ਆਊਗਾ ਨਿੱਕਾ ਜ਼ੈਲਦਾਰ 3 ਬਿਲੀਵ ਇਨ ਯੋਰ ਡ੍ਰੀਮਸ ਬਾਬਾ ਸਭ ਦੇ ਸੁਪਨੇ ਪੂਰੇ ਕਰੇ ਖੈਰ ਇਹ ਤਾਂ ਸੀ ਜਗਦੀਪ ਸਿੱਧੂ ਦੇ ਦਿਲ ਦੀ ਗੱਲ ਜਿਨ੍ਹਾਂ ਨੇ ਇਸ ਫਿਲਮ ਦੀ ਕਹਾਣੀ ਨੂੰ ਲਿਖਿਆ ਹੈ ਤੇ ਹੁਣ ਜੇ ਅਸੀਂ ਗੱਲ ਕਰੀਏ ਨਿੱਕਾ ਜ਼ੈਲਦਾਰ 3 ਦੇ ਕ੍ਰੈਡਿਟਸ ਦੇ ਬਾਰੇ ਤਾਂ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਨਿੱਕਾ ਜ਼ੈਲਦਾਰ 3 ਨੂੰ ਪ੍ਰੈਜ਼ੈਂਟ ਕਰ ਰਹੇ ਨੇ ਵਾਈਕੋਮ 18 ਮੋਸ਼ਨ ਪਿਕਚਰਸ ਐਂਡ ਪਟਿਆਲਾ ਮੋਸ਼ਨ ਪਿਕਚਰਸ ਅਤੇ ਇਸ ਫਿਲਮ ਨੂੰ ਡਾਇਰੈਕਟ ਕਰਨਗੇ ਸਿਮਰਜੀਤ ਸਿੰਘ ਤੇ ਹੁਣ ਅਸੀਂ ਤੁਹਾਨੂੰ ਦੱਸ ਹੀ ਚੁੱਕੇ ਹਾਂ ਕਿ ਇਸ ਫਿਲਮ ਦੀ ਕਹਾਣੀ ਨੂੰ ਲਿਖਿਆ ਹੈ ਜਗਦੀਪ ਸਿੱਧੂ ਨੇ ਤੇ ਕਿਹਾ ਜਾ ਰਿਹਾ ਹੈ ਕਿ ਇਸ ਫਿਲਮ ਦੇ ਵਿੱਚ ਐਮੀ ਵਿਰਕ ਦੇ ਨਾਲ ਲੀਡ ਰੋਲ ਦੇ ਵਿੱਚ ਨਜ਼ਰ ਆਵੇਗੀ ਸਾਡੀ ਬਾਲੀਵੁੱਡ ਇੰਡਸਟਰੀ ਦੀ ਵਨ ਆਫ ਦ ਮੋਸਟ ਟੈਲੈਂਟਡ ਐਂਡ ਬਿਊਟੀਫੁਲ ਐਕਟ੍ਰੈਸ ਵਾਮਿਕਾ ਗਾਬੀ ਤੇ ਹੁਣ ਇਹ ਸਭ ਕੁਝ ਸੁਣਨ ਤੋਂ ਬਾਅਦ ਤੁਸੀਂ ਸਾਰੇ ਹੀ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਇਹ ਜ਼ਰੂਰ ਦੱਸਿਓ ਕਿ ਤੁਸੀਂ ਕਿੰਨੇ ਐਕਸਾਈਟਿਡ ਹੋ ਐਮੀ ਵਿਰਕ ਨੂੰ ਇਸ ਫਿਲਮ ਨਿੱਕਾ ਜ਼ੈਲਦਾਰ 3 ਵਿੱਚ ਦੇਖਣ ਦੇ ਲਈ ਇਹਦੇ ਨਾਲ ਹੀ ਸਾਨੂੰ ਇਹ ਵੀ ਜ਼ਰੂਰ ਦੱਸਿਓ ਕਿ ਤੁਸੀਂ ਕਿੰਨੇ ਐਕਸਾਈਟਿਡ ਹੋ ਵਾਮਿਕਾ ਗਾਬੀ ਅਤੇ ਐਮੀ ਵਿਰਕ ਨੂੰ ਇੱਕ ਸਾਥ ਸਕਰੀਨ ਤੇ ਦੇਖਣ ਦੇ ਲਈ ਬਾਲੀਵੁੱਡ ਅਤੇ ਬਾਲੀਵੁੱਡ ਨਾਲ ਜੁੜੀ ਇਸ ਤਰ੍ਹਾਂ ਦੀ ਹੋਰ ਇੰਟਰਸਟਿੰਗ ਅਪਡੇਟਸ ਨੂੰ ਜਾਣਨ ਦੇ ਲਈ ਤੁਸੀਂ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ gabru.com ਐਂਡ ਪ੍ਰੈਸ ਦ ਬੈਲ ਆਈਕਨ ਫਾਰ ਨੋਟੀਫਿਕੇਸ਼ਨਸ ਤੇ ਜੇ ਇਹ ਖਬਰ ਤੁਹਾਨੂੰ ਵਧੀਆ ਲੱਗੀ ਹੈ ਤਾਂ ਸਾਨੂੰ ਲਾਈਕ ਸ਼ੇਅਰ ਐਂਡ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਥੱਲੇ ਦਿੱਤੇ ਹੋਏ ਲਿੰਕ ਨੂੰ ਕਲਿੱਕ ਕਰਕੇ ਗਬਰੂ ਦੀ ਐਪ ਨੂੰ ਆਪਣੇ ਮੋਬਾਈਲ ਫੋਨ ਦੇ ਵਿੱਚ ਵੀ ਇੰਸਟਾਲ ਕਰ ਲਓ ਬਹੁਤ ਇੰਪੋਰਟੈਂਟ ਸੂਚਨਾ ਬਾਲੀਵੁੱਡ ਤੇ ਬਾਲੀਵੁੱਡ ਦੀਆਂ ਲੇਟੈਸਟ ਅਪਡੇਟਸ ਵਾਸਤੇ ਪੰਜਾਬ ਦਾ ਪਹਿਲਾ ਪਾਕਟ ਟੀਵੀ ਤੇ ਗਬਰੂ ਲਾਈਵ ਟੀਵੀ ਦੇਖਣ ਵਾਸਤੇ ਇਹ ਹੈ ਗਬਰੂ ਦੀ ਮੋਬਾਈਲ ਐਪ ਹੁਣੇ ਇੰਸਟਾਲ ਕਰੋ ਗਬਰੂ ਐਪ ਕਰ ਲਓ ਡਾਊਨਲੋਡ ਤੇ ਐਂਟਰਟੇਨਮੈਂਟ ਇੰਜੋਏ ਕਰੋ ਲਾਈਵ ਜਿੱਥੇ ਮਰਜ਼ੀ